Hello friends, myself Dr. Vikas Singhal, and I am running this homeopathic clinic for last 13 years in Chandigarh and Mohali. और आज जानते हैं हम थोड़ा सा पेशेंट हैं गुरजोत सिंह, इनके बारे में पूछते हैं इनको क्या तकलीफ थी और कैसा अभी महसूस कर रहे हैं जी। मेरी ना मतलब ਅੱਖਾਂ ਜ਼ੁਕਾਮ ਵਗੈਰਾ ਕਾਫੀ ਰਹਿੰਦਾ ਸੀ ਤੇ ਜਲਦੀ ਕੋਲਡ ਵਗੈਰਾ ਹੋ ਜਾਂਦਾ ਸੀ ਤੇ ਹੋਮੋਪੈਥੀ ਹੈ ਜਿਹੜੀ ਉਹ ਬੜੀ ਸੇਫ ਮੈਡੀਸਿਨ ਹੈ ਤੇ ਜਿਵੇਂ ਆਪਾਂ ਕੋਲਡ ਵਗੈਰਾ ਦੀ ਮੈਡੀਸਿਨ ਲੈਂਦੇ ਆ ਉਹਦੇ ਨਾਲ ਆਪਾਂ ਨੂੰ ਨੀਂਦ ਬੜੀ ਜ਼ਿਆਦਾ ਆਉਂਦੀ ਹੈ ਜੀ ਤੇ ਬੜਾ ਅਫੈਕਟ ਕਰਦੀ ਆ ਆਪਣੇ ਲੀਵਰ ਵਗੈਰਾ ਤੇ ਹੋਰ ਤੇ ਹੋਮੋਪੈਥੀ ਇਹਦੇ ਵਿੱਚ ਆਪਾਂ ਨੂੰ ਲੈ ਕੇ ਬਿਲਕੁਲ ਹੀ ਮਤਲਬ ਕੋਈ ਐਵੇਂ ਦੀ ਪ੍ਰੋਬਲਮ ਨਹੀਂ ਹੁੰਦੀ ਦਿਨ ਦੇ ਵਿੱਚ ਕਿ ਆਪਾਂ ਨੂੰ ਨੀਂਦ ਆਈ ਜਾਂਦੀ ਆ ਬਿਲਕੁਲ ਸਹੀ ਤੇ ਆਪਣਾ ਜਿਵੇਂ ਭੁੱਖ ਵਗੈਰਾ ਘਟ ਜਾਂਦੀ ਹੈ ਐਵੇਂ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ ਤੇ ਬੜੀ ਸੇਫ ਮੈਡੀਸਿਨ ਹੈਗੀ ਆ ਆਰਾਮ ਨਾਲ ਮਤਲਬ ਤੁਸੀਂ ਰਿਕਵਰ ਹੋ ਜਾਂਦੇ ਹੋ। ਤੇ ਤੁਹਾਨੂੰ ਜਦੋਂ ਵੀ ਤਕਲੀਫ ਹੁੰਦੀ ਹੈ ਤੁਸੀਂ ਹੋਮਿਓਪੈਥੀ ਪ੍ਰੈਫਰ ਕਰਦੇ ਹੋ? ਹਾਂਜੀ ਹਾਂਜੀ ਬਿਲਕੁਲ। ਤੇ ਤੁਹਾਨੂੰ ਕਦੇ ਇਸ ਤਰ੍ਹਾਂ ਤਾਂ ਨਹੀਂ ਲੱਗਿਆ ਕਿ ਵੀ ਹੋਮਿਓਪੈਥੀ ਜਿਸ ਤਰ੍ਹਾਂ ਕਹਿੰਦੇ ਆ ਕਈ ਵਾਰੀ ਕਿ ਮਿੱਠੀ ਗੋਲੀਆਂ ਹੁੰਦੀਆਂ, ਕਈ ਵਾਰੀ ਅਸਰ ਘੱਟ ਹੁੰਦਾ ਹੈ ਨਹੀਂ ਨਹੀਂ ਜਾਂ ਬਿਲਕੁਲ ਇਸ ਤਰ੍ਹਾਂ ਲੱਗਦਾ ਅਗਰ ਕਾਫੀ ਜ਼ਿਆਦਾ ਵੀ ਤੁਹਾਨੂੰ ਪ੍ਰੋਬਲਮ ਹੋਵੇ ਉਸ ਟਾਈਮ ਵੀ ਅਸਰ ਕਰਦੀ ਹੈ ਇਹ। ਠੀਕ ਹੈ ਜੀ। ਹਾਂਜੀ ਹਾਂਜੀ। ਔਰ ਇੱਕ ਆਪਣੇ ਵਿਊਅਰਸ ਵਾਸਤੇ ਆਪਾਂ ਇਹ ਵੀ ਗੱਲ ਪੁੱਛਣਾ ਚਾਹਾਂਗੇ ਕਿ ਵੀ ਹੋਮਿਓਪੈਥੀ ਦਾ ਅੱਗੇ ਤੁਸੀਂ ਕਿਆ ਸਕੋਪ ਦੇਖਦੇ ਹੋ? ਕਿਆ ਤੁਹਾਨੂੰ ਲੱਗਦਾ ਕਿ ਵੀ ਹੋਮਿਓਪੈਥੀ ਦਾ ਆਪਾਂ ਅੱਗੇ ਵਧੇਗਾ ਸਿਸਟਮ ਜਿਹੜਾ ਹੈਗਾ? ਵੈਸੇ ਤਾਂ ਵਧਣਾ ਚਾਹੀਦਾ ਜੀ ਕਿਉਂਕਿ ਜਿਹੜੀ ਐਲੋਪੈਥਿਕ ਸਾਰੀਆਂ ਮੈਡੀਸਿਨਸ ਹੈਗੀਆਂ ਉਹ ਤੁਹਾਨੂੰ ਠੀਕ ਤਾਂ ਜ਼ਰੂਰ ਕਰ ਦਿੰਦੀਆਂ ਪਰ ਉਹਦੇ ਬੈਡ ਇਫੈਕਟਸ ਬਹੁਤ ਹੈਗੇ ਆ ਜੀ ਜ਼ਿਆਦਾਤਰ ਕਿਉਂਕਿ ਮੇਨਲੀ ਐਂਟੀਬਾਇਓਟਿਕਸ ਹੈ ਜਿਹੜੀਆਂ ਜੀ। ਉਹ ਇਮਿਊਨਿਟੀ ਤੁਹਾਡੀ ਬਿਲਕੁਲ ਹੀ ਲੋ ਕਰ ਦਿੰਦੀਆਂ ਜੀ ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਕਿਉਂਕਿ ਮੈਂ ਖੁਦ ਐਂਟੀਬਾਇਓਟਿਕਸ ਪਹਿਲਾਂ ਕਾਫੀ ਲੈ ਕੇ ਦੇਖੀਆਂ ਜੀ ਉਹਦੇ ਨਾਲ ਕੀ ਰਿਕਵਰ ਤਾਂ ਤੁਸੀਂ ਹੋ ਜਾਂਦੇ ਹੋ ਪਰ ਦੁਬਾਰਾ ਤੁਹਾਨੂੰ ਰਿਪੀਟ ਕਰਨੀ ਪੈ ਸਕਦੀ ਹੈ। ਜੀ ਤੇ ਤੁਹਾਡੀ ਆਪਣੀ ਪ੍ਰੋਬਲਮ 'ਚ ਤੁਸੀਂ ਰਿਲੀਫ ਮਹਿਸੂਸ ਕਰਦੇ ਆ? ਹਾਂਜੀ ਹਾਂਜੀ ਬਿਲਕੁਲ। ਚਲਿए ठीक है, थैंक यू वेरी मच।